अस्सलाम वालेकुम जी, की हाल चाल है? ठीक ठाक हो? साढ़े प्लाट भी लिया सी एक किनाल का, उनके विच अग उन्होंने वावड़ा वाले आए ने खंबे खुंबे लाने वास्ते। इंशाल्लाह खंबे लगने शुरू हो गए हैं, खंबे खुंबे लगने शुरू हो गए ने तो प्लाट यानी हूँ तैयार होने लग गया, शुरू हो गया प्लाट जिन्हें खंबे लग के तो बाद सारा जोड़ा ना लोगों ने अभी मकान पाने शुरू कर देने। चलो विखाने तो नया तरीका। हाँ 5000 बड़ा मेहनत भी असी आप करन डे इत्थे खंबा लाने लगे जी पर यहाँ से खंबा कटाई करते बने चलो ट्रैक्टर ना खींचना ट्रैक्टर ना खींचण गए बाल ही फादे का केड़ा डिंगी बैठ हाँ बंदा वाला नेट से ना
ਤੇਰੇ ਨੈਟ ਤੇ ਨਹੀਂ ਚੜਦੀ, ਕੀ ਹੋ ਗਿਆ? ਤੂੰ ਕੱਟ ਯਾਰ, ਤੁਸੀਂ ਐਵੇਂ ਪਰੇਸ਼ਾਨ ਹੋ ਗਏ ਜੀ ਯਾਰ। ਮੇਰਾ ਖਿਆਲ ਹੈ ਵੀ ਤੇਰੇ ਓਏ ਨਾ ਓਏ, ਮੈਂ ਪਰਾਂ ਹੀ ਹਾਂ। थोड़ा और मार दे। चल बना लिया। मैं नेट नहीं मैं चाहने मैं बेली ने बाहर भेजनी तू मैं परेशान हो जाना टोपी टोपी हो थोड़ा पर ना टोपी से करना मैं परेशान ना हो यार ये ਵਿੱਚ ਫਸ ਗਈ ਨਾ ਬਲਕਿ ਛੋਟੀ ਜਿਹੀ ਇਹ ਵਿੱਚ ਫਸ ਗਈ ਨਾ ਤੇ ਕੰਮ ਟਾਇਰ ਹੋ ਜਾਣਾ मैं कर थोड़ा और फंस गई नहीं फंसी यार फंसा किथों भैन चो हाँ फंस गई जावा दे कला कला करके जोड़िया आया एक मिनट थोड़ा खिचड़ी खा के गिरा पे कौन पक्का नहीं जाने
ਉਹ ਸਾਰੇ ਓਏ ਇਮਰਾਨ ਤੂੰ ਉਧਰ ਖਿਆਲ ਕਰ ਉਹ ਨਾ ਕਰੀ ਉਹ ਵੇ ਕੋਤੇ ਦੇ ਰੀ ਏ ਨਾ ਛੇੜੋ ਇਹ ਕੋ ਹੋਰ ਕੰਮ ਲੱਗੇ ਹੋਏ ਨੇ ਕਿਹੜੀ ਦਾ ਆ ਪਕੜੀ ਮੋਬਾਈਲ ਆ ਕੋਤੇ ਲਵਾਈ ਜਾਂਦੀ ਹੈ ਉਹ ਛੱਡਦੀ ਨਹੀਂ ਪਈ ਓਏ ਉਹ ਛੱਡਦੀ ਨਹੀਂ ਪਰਾਂ ਇਹਨੇ ਮੇਰੇ ਇੱਧਰ ਨੂੰ ਆਉਣਾ ਆ ਵੱਟਾ ਸੈੱਟ ਆ ਕੋਤੇ ਲਵਾਈ ਜਾਂਦੀ ਹੈ ਉਹਨੇ ਵੀ ਉਹਨੂੰ ਛੱਡ ਦੇਣਾ ਹੁੰਦਾ ਹੈ ਆ ਛੱਡਦੀ ਨਹੀਂ ਪਈ ਇਹਨੂੰ ਓਏ ਆਹ ਦੋਨੀ ਥੱਲੇ ਵੜ ਗਈਆਂ ਨਾ ਮਾਨੇ ਵੱਟਾ ਨਾ ਮਾਰੀ ਓਏ ਓਏ ਘੰਟਾ ਹੋ ਗਿਆ ਫੜੀ ਨੂੰ ਛੱਡਦੀ ਨਹੀਂ ਪਈ ਹਾਂ ਛੱਡਦੀ ਨਹੀਂ ਪਈ ਉਹਨੇ ਛੱਡਤੀ ਸੀਗੀ ਫਿਰ ਫੜ ਲਈ ਇਹਨਾਂ ਫੜਨਾ ਵੀਡੀਓ ਬੰਦੀ ਪਈ ਉਹਦੀ ਇਹਨਾਂ ਦੀ ਲੜਾਈ ਕਹਿੰਦਾ ਫੜ ਹੀ ਪਕੜ ਕੇ ਆਰਾਮ ਨਾਲ ਕਰਤਾ ਹੁੰਦਾ ਨਹੀਂ ਕਰ ਲੈ ਕੰਮ ਜਲਦੀ ਕਰ
ਪੂਰਨ ਵਾਲਾ ਰਹਿ ਗਿਆ। ਉਹ ਖੰਭਾ ਵੀ ਲੱਗ ਗਿਆ ਸਾਹਮਣੇ, ਵੇਖੋ ਨਾ ਇਹ ਵੀ ਸਾਰਾ। ਹਾਂਜੀ ਤਾਂ ਸਰਕਾਰ, ਸਾਡਾ ਕੰਮ ਤੁਸੀਂ ਵੇਖ ਚੁੱਕੇ ਹੋ ਕਿ ਮੁਕੰਮਲ ਹੋ ਚੁੱਕਿਆ ਸਾਰਾ। ਖੰਭੇ ਵੀ ਲੱਗ ਗਏ ਨੇ, ਸਾਰਾ ਕੁਝ ਮੁਕੰਮਲ ਹੋ ਚੁੱਕਿਆ ਹੈ। ਤੇ ਅਗਰ ਮੇਰੀ ਦੋਸਤੋ ਵੀਡੀਓ ਪਸੰਦ ਆਈ ਹੈ ਤੇ